दिवाली वाले दिन बीती रात नई कीड़ी स्थित ईसाई समुदाय के चर्च को आग लगाने का समाचार प्राप्त हुआ है। जानकारी अनुसार आईपीसी बैंच जथा प्रार्थना भवन नई कीड़ी के सतपाल मसीह ने बताया कि बीती रात करीबन 7 बजे उनके चर्च को आग लगाने का समाचार मिला। जब वो वहां पहुंचे तो गांव निवासी आग बुझा चुके थे। पास्टर सतपाल मसीह, पास्टर याकूब मसीह, जिला प्रधान क्रिश्चियन फ्रंट पंजाब आरिफ चौहान, राष्ट्रीय क्रिश्चियन यूथ प्रधान, उप चेयरमैन आईपीसी बैंत तथा तरन तारण ने कहा कि इस घटना ईसाई भाईचारे के लिए बहुत दुखदायी है। यह आग किसी शरारती अंसर ने लगाई है। उन्होंने प्रशासन से मांग की है कि दोषियों को शीघ्र गिरफ्तार किया जाए। क्रिश्चियन फ्रंट नेशनल प्रधान लॉरेंस चौधरी के प्रशासन ने मांग करते हुए उन्होंने 24 घंटे का अल्टीमेटम दिया है कि यदि प्रशासन ने ढील मिल कार्रवाई की तो पूरा ईसाई भाईचारा सड़कों पर उतरने के लिए मजबूर हो जाएगा। उन्हें इंसाफ चाहिए। दूसरी ओर गांव निवासियों दलविंदर सिंह, जरनैल सिंह, दलविंदर सिंह बताया यह आग बिजली के शॉर्ट सर्किट से लगी है। इस मामले की जाँच की जानी आवश्यक है। इस घटना के GSP श्री हरगोविंदपुर रविंदर प्रीत सिंह का कहना है कि ये सारी घटना की उच्च स्तरीय जांच आरंभ कर दी गई है और हम हर पहलू पर नज़र बनाए रखे हुए हैं तथा हर एंगल से जांच करेंगे। जो भी व्यक्ति इस घटना में संलिप्त पाया गया, जिस पर शक हुआ, प्रशासन उनके विरुद्ध सख्त कार्रवाई करेगा। अभी हमने अज्ञात व्यक्तियों पर केस दर्ज कर दिया गया है। बटाला से मुनीरा सलाम की खास रिपोर्ट। मेरा नाम यकूम मसीह सोना, पिंड माड़ी बुचियां, जिला गुरदासपुर, न्यू माराणाथा पास्टर एसोसीएशन का प्रधान। सो अज सुबह सानू इस घटना के बारे पता लगा और असी इस जगह के उत्ते जाके आके सारे हालात में देखिया। सो हालात ये कि इस जगह के उत्ते चर्च के विच दिवाली का फायदा लैके किसी शरारती अंसर ने चर्च के अंदर अग लाई है तो उहदे नाल इस पिंड दीआं और समूह भाईचारे दीआं भावना नूं ठेस पहुँचाउण दे लई जां फिर सारियां बरादरियां दे विच इस गल दा फुट पाउण दे वास्ते किसी ने इस तरह की घटना जिहड़ी है कीती है। ये घटना बहुत निंदनयोग आ। सो न्यू माराणाथा पास्टर एसोसीएशन वालों और समूह भाईचारे वालों इस घटना की पुरजोर निंदा करदे आ। प्रशासन तों इस गल की मंग करदे आ कि इत्थे जो भी शरारती अंसर जिसने भी ये ਕੀਤਾ ਹੈ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੇਰਾ ਨਾਮ ਮੁਸਕਾਨ ਆ ਔਰ ਅਸੀਂ ਚਰਚ ਦੇ ਕਲੀਸੀਆ ਮੈਂਬਰ ਵਾਂ ਜੀ ਅਤੇ ਸਾਡੇ ਚਰਚ ਦੇ ਨਾਲ ਬਹੁਤ ਮਾੜਾ ਕੀਤਾ ਗਿਆ ਵਾ। ਸਾਡਾ ਚਰਚ ਦਾ ਕਾਫੀ ਅੰਦਰ ਸਮਾਨ ਵੀ ਪਿਆ ਹੋਇਆ ਸੀ ਜੋ ਕਿ ਸਾਰਾ ਇਹ ਸਾਡੇ ਚਰਚ ਦੇ ਨਾਲ ਸ਼ਰਾਰਤ ਹੋਈ ਆ ਅਤੇ ਸਾਡੇ ਚਰਚ ਦੇ ਅੰਦਰ ਕਾਫੀ ਸਮਾਨ ਸੀ। 50 ਕੁਰਸੀਆਂ ਸੀ, ਦਰੀਆਂ ਸੀ, ਮੈਟ ਸੀ, ਇਲੈਕਟ੍ਰਿਕ ਸਟੈਂਡ ਸੀ ਔਰ ਬੱਤੀ ਦਾ ਵੀ ਕਾਫੀ ਨੁਕਸਾਨ ਹੋਇਆ ਅਤੇ ਸਾਨੂੰ ਇਹਦਾ ਇਨਸਾਫ ਚਾਹੀਦਾ। ਅਸੀਂ ਇਹੀ ਮੰਗ ਰੱਖਦੇ ਹਾਂ ਕਿ ਸਾਨੂੰ ਇਨਸਾਫ ਦੇ ਦਿਓ। ਅਗਰ ਜੇ ਸਾਨੂੰ ਇਨਸਾਫ ਨਹੀਂ ਮਿਲਿਆ ਤਾਂ ਅਸੀਂ ਫਿਰ ਸੜਕਾਂ 'ਤੇ ਧਰਨੇ ਲਾਉਣੇ ਸ਼ੁਰੂ ਕਰਾਂਗੇ ਜੀ। ਬਾਈਬਲ ਵੀ ਸਾਡੀ ਸੜੀ ਆ ਅਤੇ ਸਾਨੂੰ ਸਾਡੇ ਗ੍ਰੰਥ ਦੀ ਇੱਦਾਂ ਮਤਲਬ ਕਿ ਕਾਫੀ ਜ਼ਿਆਦਾ ਬੇਇੱਜ਼ਤੀ ਹੋ ਗਈ ਆ ਅਤੇ ਅਸੀਂ ਚਾਹਵਾਂਗੇ ਕਿ ਸਾਨੂੰ ਜਿਸ ਤਰ੍ਹਾਂ ਬਾਕੀ ਗ੍ਰੰਥਾਂ ਦੀ ਮਤਲਬ ਕਿ ਇੱਜ਼ਤ ਹੁੰਦੀ, ਸਾਡੀ ਬਾਈਬਲ ਦੀ ਵੀ ਇੱਜ਼ਤ ਹੋਣੀ ਚਾਹੀਦੀ ਸੀ ਅਤੇ ਇਹ ਜੀ ਇਹਨਾਂ ਨੇ ਮਤਲਬ ਕਿ ਕਾਫੀ ਗਲਤ ਕੀਤਾ। ਅਸੀਂ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲੇ। ਹਾਲੇਲੂਯਾ। ਸੋ ਇਹ ਜਿਹੜੀ ਘਟਨਾ ਚਰਚ ਦੇ ਵਿੱਚ ਹੋਈ ਹੈ ਇਹ ਬਹੁਤ ਮਾੜੀ ਹੋਈ ਹੈ। ਇਹ ਜਿਹਨਾਂ ਅੰਸਰਾਂ ਨੇ ਇਹ ਕੀਤਾ ਹੈ ਬਹੁਤ ਮਾੜੀ ਗੱਲ ਕੀਤੀ ਹੈ। ਕੋਈ ਧਰਮ ਸਥਾਨ ਹੈ, ਇਹ ਪਾਤਸ਼ਾਹ ਸਤਪਾਲ ਜੀ ਦਾ ਚਰਚ ਨਹੀਂ, ਸਾਡਾ ਸਾਰਿਆਂ ਦਾ ਹੀ ਹੈ। ਅਸੀਂ ਸਾਰੇ ਇੱਕ ਹੀ ਹਾਂ। ਇਸ ਕਰਕੇ ਤਾਂ ਜੋ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਉਹ ਕਰਨੀ ਚਾਹੀਦੀ ਹੈ ਅਤੇ ਜਿਹੜੇ ਅੰਸਰਾਂ ਨੇ ਇਹ ਕੰਮ ਕੀਤਾ ਹੈ ਉਹਨਾਂ ਨੂੰ ਜਲਦੀ ਫੜਨਾ ਚਾਹੀਦਾ ਤਾਂ ਕਿ ਸਾਰਾ ਕੰਮ ਜਿਹੜਾ ਇਹ ਵਧੀਆ ਤਰੀਕੇ ਦੇ ਨਾਲ ਹੋ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਹਰਕਤ ਐਸੀ ਨਾ ਹੋਵੇ। ਅਗਰ ਜੇ ਉਹਨਾਂ ਨੂੰ ਛੇਤੀ ਨਾ ਫੜਿਆ ਤਾਂ ਫਿਰ ਅਸੀਂ ਸਾਰੇ ਇਕੱਠੇ ਹੋ ਕੇ ਅਤੇ ਇਸ ਗੱਲ ਦੇ ਉੱਤੇ ਜ਼ੋਰ ਲਾ ਕੇ ਅਸੀਂ ਸੜਕਾਂ 'ਤੇ ਉਤਰਾਂਗੇ, ਘਰਾਓ ਕਰਾਂਗੇ, ਜਲੂਸ ਕੱਢਾਂਗੇ ਅਤੇ ਇਹ ਕੰਮ ਪ੍ਰਸ਼ਾਸਨ ਕੋਲੋਂ ਅਸੀਂ ਮੰਗ ਕਰਦੇ ਕਿ ਜਲਦੀ ਜਲਦੀ ਇਹ ਸਾਰਾ ਕੰਮ ਹੋਣਾ ਚਾਹੀਦਾ। ਮੇਰਾ ਨਾਮ ਛਿੰਦਪਾਲ ਆ, ਮੈਂ ਮੈਥੋਡਿਸਟ ਚਰਚ ਹਰਚੋਵਾਲ ਦਾ ਸੈਕਟਰੀ ਹਾਂ, ਨਾਲੇ ਦਿੱਲੀ ਰੀਜਨਲ ਕਾਨਫਰੰਸ ਦਾ ਮੈਂ ਮੈਂਬਰ ਵਾਂ, ਡੈਲੀਗੇਟ ਹਾਂ। ਇਹ ਜੋ ਘਟਨਾ ਹੋਈ ਆ ਅੱਜ ਸਵੇਰੇ ਸਾਨੂੰ ਪਤਾ ਲੱਗਾ, ਕਿਉਂਕਿ ਕੱਲ੍ਹ ਦਿਵਾਲੀ ਸੀ, ਅਸੀਂ ਵੀ ਤੁਰੇ ਫਿਰਦੇ ਰਹੇ ਸੀ
ਤੇ ਆ ਸਵੇਰੇ ਚ ਪਤਾ ਲੱਗਾ ਵੀ ਅੱਜ ਕਿੜੀ ਵਿੱਚ ਕਿੜੀ ਫਗਾਰਨ ਦੇ ਵਿੱਚ ਇਹ ਚਰਚ ਨੂੰ ਅੱਗ ਲਗਾਈ ਗਈ ਆ। ਇਹ ਚਰਚ ਪਾਦਰੀ ਸਤਪਾਲ ਦਾ ਸੀਗਾ। ਇਹ ਬਹੁਤ ਮਾੜੀ ਘਟਨਾ ਹੋਈ ਆ। ਇਹ ਅਸੀਂ ਸ਼ਾਸਨ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹਦੇ 'ਤੇ ਜ਼ਰੂਰੀ ਕਾਰਵਾਈ ਕੀਤੀ ਜਾਵੇ। ਅਸੀਂ ਇਹਨਾਂ ਪ੍ਰਸ਼ਾਸਨ ਨੂੰ 48 ਘੰਟਾ ਪੁਲਿਸ ਵਾਲਾ ਸਮਾਂ ਦਿੱਤਾ ਵਾ। ਉਹ ਕਹਿੰਦੇ ਵੀ ਛੇਤੀ ਛੇਤੀ ਪਤਾ ਕਰਾਂਗੇ, ਪਰ ਜੋ ਵੀ ਦੋਸ਼ੀ ਆ ਉਹਨੂੰ ਫੜ ਕੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦਿੱਤਾ ਅਤੇ ਉੱਥੇ ਸੜਕਾਂ ਉਤਰ ਕੇ ਅਸੀਂ ਪ੍ਰੋਟੈਸਟ ਕਰਾਂਗੇ। ਇਹ ਹਰਚੋਵਾਲ ਦੇ ਵਿੱਚ ਪੈਂਦਾ ਪਿੰਡ ਨਵੀਂ ਕਿੜੀ, ਜੋ ਕਿ ਰਾਤੀ ਕਿਸੇ ਕਾਰਨ ਉੱਥੇ ਚਰਚ ਦੇ ਵਿੱਚ ਅੱਗ ਲੱਗੀ ਆ, ਅਤੇ ਉਹਦਾ ਰਾਤੀ ਹੀ ਜਿਹੜਾ ਆ ਐਸ ਐਚ ਓ ਸਾਹਿਬ ਨੇ ਮੇਰੀ ਨੌਲੇਜ 'ਚ SSP ਸਾਹਿਬ ਦੀ ਨੌਲੇਜ 'ਚ ਲਿਆ ਕੇ ਦਾ ਪਰਚਾ ਦਰਜ ਰਾਤ ਹੀ ਕਰ ਦਿੱਤਾ ਸੀਗਾ। ਉਹਦੇ ਵਿੱਚ ਮੌਕੇ 'ਤੇ ਰਾਤੀ ਵੀ ਅਸੀਂ ਦੇਖਿਆ ਅਤੇ ਹੁਣ ਵੀ ਉੱਥੇ ਗਏ ਸੀ ਦੇਖਣ, ਅਤੇ ਜੋ ਵੀ ਉਹਦੀ ਇਨਵੈਸਟੀਗੇਸ਼ਨ ਫਿਲਹਾਲ ਚੱਲ ਰਹੀ ਆ ਵੀ ਜੇ ਕਿ ਪਬਲਿਕ ਇਹ ਕਈ ਕਹਿ ਰਹੇ ਆ ਵੀ ਕਿਸੇ ਅੰਸਰ ਨੇ ਉੱਥੇ ਅੱਗ ਲਾਉਣ ਦੀ ਅੱਗ ਲਾਈ ਆ, ਵੀ ਪ੍ਰੋਪਰ ਉਹਦੀ ਇਨਵੈਸਟੀਗੇਸ਼ਨ ਕਰਾਂਗੇ। ਜੇ ਕਿਸੇ ਨੇ ਕੋਈ ਇੱਦਾਂ ਦਾ ਕੰਮ ਕੀਤਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ, ਔਰ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜੋ ਵੀ ਮੇਨ ਤੱਤ ਵਾ ਉਹ ਜਿਹੜੇ ਆ ਪਬਲਿਕ ਦੇ ਔਰ ਸਰਕਾਰ ਦੇ ਮੂਹਰੇ ਜਿਹੜੇ ਜਲਦੀ ਤੋਂ ਜਲਦੀ ਹੀ ਲਿਆਂਦੇ ਜਾਣਗੇ।